ਜਦਾਂ ਅੱਖੀਆਂ ਦੇ ਸ਼ੀਸ਼ੇ ਵਿੱਚ ਤੇਰਾ ਹੁਲੀਆ ਉਤਾਰ ਆਉਂਦਾ ਹੈ, ਮੈਂ ਦੱਸਣਾ ਸੱਚ ਜ਼ਮਾਨੇ ਨੂੰ ਕਿਵੇਂ ਕਰਕੇ ਨਿਦਾਰ ਆਉਂਦਾ। ਵਾਹ ਵਾਹ, ਮੈਂ ਦੱਸਣਾ ਸੱਚ ਜ਼ਮਾਨੇ ਨੂੰ ਕਿਵੇਂ ਕਰਕੇ ਨਿਤਾਰ ਆਉਂਦਾ ਹੈ। ਕਾਸ਼ਿਫ ਪੱਗ ਦਾ ਕੀਤਾ ਹੈ ਦਿਫਾ, ਸਿਰ ਤੇ ਰਕੀਬਾਂ ਨੂੰ ਬੜਾ ਔਖਾ, ਹਯਾਤੀ ਨੂੰ ਮਹਿਜਰਾਂ ਚੋਂ ਗੁਜ਼ਾਰ ਆਉਂਦਾ ਹੈ। ਹਯਾਤੀ ਦੇ ਬਨੇਰੇ ਤੇ ਕੰਦੀਲਾ ਰੋਣ ਲੱਗ ਪਈਆਂ, ਹਯਾਤੀ ਦੇ ਬਨੇਰੇ ਤੇ ਕੰਦੀਲਾ ਰੋਣ ਲੱਗ ਪਈਆਂ, ਤਰੇ ਮੇਰੀ ਦੇ ਮਾਤਮ ਤੇ ਸਬੀਲਾ ਰੋਣ ਲੱਗ ਪਈਆਂ। ਔਰ ਮੈਂ ਤਾਂ ਕਾਸ਼ਿਫ ਜ਼ਮਾਨੇ ਦੀ ਵਦਾ ਪੰਚਾਇਤ ਤੋਂ ਡਰਦਾ, ਉਹਦੇ ਪੁਰ ਐਬ ਦਾਵੇ ਤੇ ਦਲੀਲਾਂ ਰੋਣ ਲੱਗ ਪਈਆਂ। ਆਖਰੀ ਸ਼ੇਰ ਤੇ ਤਾਲਬੇ ਦੁਆ ਕੇ ਬਾਹਰ ਲੋਕ ਬਹੁਤ ਲੰਬੀ ਆਏ ਮਹਿਮਾਨ ਟਾਈਮ ਦਿੱਤਾ ਜਾ ਮੇਰਾ ਦਿਲ ਕਿ ਭਾਈ ਵੀ ਆਏ ਭਾਈ ਪਤਰ ਹੈ ਸਾਕਰ ਸਾਹਿਬ ਦਾ ਕੀ ਸਾਹਿਬ ਨੇ ਬੇਬਾਕ ਯਾਰ ਪੜੋ ਬੜਾ ਬਹਿਨ ਆਪ ਸੁਣੋ ਜਨਾਬ ਪੰਜਾਬ ਸਾਡੀ ਗੱਲ ਦੀ ਗੱਲ ਚ ਆਏ ਬੰਦਿਆਂ ਨੂੰ ਪਤਾ ਨਹੀਂ ਗੱਲ ਇਹ ਠੀਕ ਹੈ ਤੁਸੀਂ ਦੱਸਾਂ ਕਰੋ ਰੱਬ ਕੋਲ ਬਿਸਮਿਲਲਾ ਹੋਰ ਕੁਝ ਯਾਰ ਸੁਣਾ ਲਓ ਜੀ ਯਾਰ ਸੁਣਾ ਲਓ ਪੰਜਾਬੀ ਮਾਂ ਬੋਲੀ ਦੇ ਹਵਾਲੇ ਨਾਲ ਸ਼ੇਰ ਮੈਂ ਇੱਥੇ ਮਾਂ ਦੀ ਖਿਦਮਤ ਵਾਜਬ ਹੈ ਇਨਸ਼ਾਅੱਲਾ ਜਿਹਨੇ ਥੋੜੀ ਕਰਸਾਂ ਕਿਰਦਾਰ ਦਾ ਹੱਕ ਹੱਕਦਾਰ ਸਮਝ ਕੇ ਨਿਤ ਮਾਂ ਦੇ ਕਦਮੀ ਦਰਸਾਂ ਵਾਹ ਵਾਹ ਤੇ ਨਹੀਂ ਕਾਸ਼ਿਫ ਜਿਬ ਤੇ ਅੱਖਰ ਵਟਾਉਣੇ ਨਹੀਂ ਕਾਸ਼ਿਫ ਜਿਬ ਤੇ ਅੱਖਰ ਵਟਾਉਣੇ ਇਸੇ ਰਸਮ ਤੇ ਜੀ ਸਾਹਰ ਸਾਂ ਪਾਗ ਰਕਸਾਂ ਕਾਇਮ ਪੰਜਾਬੀ ਦੀ ਬਾਹਾਂ ਲੱਖ ਕਮੀਆਂ ਦੇ ਬਰਸਾਂ ਮਾਸ਼ਰੇ ਤੇ ਇੱਕ ਬਾਦਸ਼ਾਹ ਨੇ ਅਪੀਲ ਕੀਤੀ ਮੇਰੇ ਆਪਣੇ ਦਿਲ ਦੀ ਗੱਲ ਸ਼ਾਇਦ ਤੁਹਾਨੂੰ ਵੀ ਚੰਗੀ ਲੱਗੇ ਕਿ ਜੇ ਬਧੀ ਪੱਗ ਵੱਧ ਮੁਨਸਿਫ ਬਣ ਕੇ ਮਜ਼ਲੂਮ ਤੇ ਜ਼ੁਲਮ ਦੀ ਵੰਡ ਕਰ ਜੇ ਬਧੀ ਪੱਗ ਵੱਧ ਮੁਨਸਿਫ ਬਣ ਕੇ ਮਜ਼ਲੂਮ ਤੇ ਜ਼ੁਲਮ ਦੀ ਵੰਡ ਕਰ ਦੇ ਕਾਸ਼ਿਫ ਹੱਕ ਹੱਕਦਾਰ ਨੂੰ ਬੋਲੇ ਮਾਰੂਮ ਤੇ ਜ਼ੁਲਮ ਦੀ ਵੰਡ ਕਰ ਮਗਮੂਮ ਤੇ ਜ਼ੁਲਮ ਦੀ ਵੰਡ ਕਰ ਉਹ ਮੇਰੇ ਦੇਸ਼ ਤੇ ਰੋਂਦੀਆਂ ਸਦਰਾਂ ਦੇ ਮਖਸੂਮ ਤੇ ਜ਼ੁਲਮ ਦੀ ਵੰਡ ਕਰ ਵਾਹ ਵਾਹ ਬਹੁਤ ਸ਼ੁਕਰੀਆ ਕੀਤਾ ਉਸਦੇ ਖੋਰ ਤੋਂ ਸਾਬਿਤ ਖੋਰ ਤੋਂ ਸਾਬਿਤ ਨਹੀਂ ਕਰਨਾ ਕੁਝ ਹੋਰ ਤੋਂ ਸਾਬਿਤ ਪਹਿਰੇਦਾਰ ਤਾਂ ਸੁੱਤਾ ਹੋਇਆ ਕਰਨਾ ਤੁਸੀਂ ਚੋਰ ਤੋਂ ਸਾਬਿਤ ਪਹਿਰੇਦਾਰ ਤਾਂ ਸੁੱਤਾ ਹੋਇਆ ਕਰਨ ਤੁਸੀਂ ਚੋਰ ਤੋਂ ਸਾਬਿਤ ਔਰ ਦੇਰ ਸੁਲਖਣੇ ਵਿੱਚ ਵੀ ਖਾਮੀ ਦਾਵਾ ਕੀਤਾ ਮੋੜ ਤੋਂ ਸਾਬਿਤ ਦਲੀਲ ਨਹੀਂ ਹੁੰਦੀ ਨਾ ਢੇਰ ਸੁਲਖਣੇ ਵਿੱਚ ਵੀ ਖਾਮੀ ਦਾਵਾ ਕੀਤਾ ਹੈ ਮੋੜ ਤੋਂ ਸਾਬਿਤ ਔਰ ਚਾੜ ਪਿਤੰਗ ਅਸਮਾਨੀ ਤੱਕਣਾ ਹੈ ਨਾ ਆਸਰਾ ਡੋਰ ਤੋਂ ਸਾਬਿਤ ਚਾੜ ਪਿਤੰਗ ਅਸਮਾਨੀ ਤੱਕਣਾ ਹੈ ਨਾ ਆਸਰਾ ਡੋਰ ਤੋਂ ਸਾਬਿਤ ਔਰ ਸੱਚੇ ਦੇ ਗੱਲ ਨਵੀਆਂ ਫਾਈਆਂ ਸੱਚੇ ਦੇ ਗੱਲ ਨਵੀਆਂ ਫਾਈਆਂ ਇਹ ਵੀ ਹੋ ਗਿਆ ਦੌਰ ਤੋਂ ਸਾਬਿਤ ਸੱਚੇ ਦੇ ਗੱਲ ਨਵੀਆਂ ਫਾਈਆਂ ਇਹ ਵੀ ਹੋ ਗਿਆ ਦੌਰ ਤੋਂ ਸਾਬਿਤ ਔਰ ਰੋਂਦਾ ਸੀ ਪਰ ਮੂੰਹ ਨਹੀਂ ਬੋਲਿਆ ਰੋਂਦਾ ਸੀ ਪਰ ਮੂੰਹ ਨਹੀਂ ਬੋਲਿਆ ਜ਼ੁਲਮ ਹੋਇਆ ਕਮਜ਼ੋਰ ਤੋਂ ਸਾਬਿਤ ਰੋਂਦਾ ਸੀ ਪਰ ਮੂੰਹ ਨਹੀਂ ਬੋਲਿਆ ਜ਼ੁਲਮ ਹੋਇਆ ਕਮਜ਼ੋਰ ਤੋਂ ਸਾਬਿਤ ਮਕਦਾ ਕਿ ਕਾਸ਼ਿਫ ਜੀਂਦਿਆਂ ਕਦਰ ਨਹੀਂ ਕਰਦੇ ਕਾਸ਼ਿਫ ਸ਼ੁਕਰੀਆ ਬਹੁਤ ਮਿਹਰਬਾਨੀ ਕਾਸ਼ਿਫ ਜਿੰਦਿਆਂ ਕਦਰ ਨਹੀਂ ਕਰਦੇ ਮਰ ਗਿਆ ਕਰਸ਼ਨ ਗੋਰ ਤੋਂ ਸਾਬਿਤ ਮਰ ਗਿਆ ਕਰਸ਼ਨ ਗੋਰ ਤੋਂ ਸਾਬਿਤ ਕੀਤਾ ਉਸ ਦੇ ਖੋਰ ਤੋਂ ਸਾਬਿਤ ਨਹੀਂ ਕਰਨਾ ਕੁਝ ਹੋਰ ਤੋਂ ਸਾਬਿਤ ਔਰ ਤੈਥੋਂ ਵਾਰਿਆਂ ਸਾਵਾਂ ਦਾ ਚਲੋ ਆਪਣੇ ਇਲਾਕੇ ਅੱਜ ਖੋਲ ਕੇ ਪੜ੍ਹਨ ਦਾ ਮੌਕਾ ਬਣ ਗਿਆ ਨਾਲ ਸੁਣ ਲਈ ਤਾਂ ਅਰਫਿੰਗ ਸਾਹਿਬ ਨੂੰ ਇਹ ਪੜ੍ਹਦੇ ਵੀ ਚਾਰ ਤੋਂ ਪੰਜ ਵਜੇ ਤੱਕ ਹੀ ਆਉਣ ਕਿਉਂਕਿ ਉਹਨਾਂ ਦਾ ਪਹਿਲੇ ਦਾ ਨਿਆਰ ਵੀ ਕੋਈ ਨਹੀਂ ਬਣਦਾ ਪੜ੍ਹਨ ਦਾ।
क्योंकि बहुत ज्यादा दर्द शायद नुसरत आरफीन साहब बहुत ही फायदे शायद और आज नदीम साहब तो फिर बहुत ही साकिब साहब बड़े उम्र रसीदा शायर और साढ़े वल्ला बाखुदा आनंदी वो शेर जड़े उदा लिखते सन इन्हें वो पाए तकमील से पहुंचाए शेर से तो उदा असा कुछ कलम लिखनी शुरू की और बहरहाल तेथू बारे सावान का मेरे सारे सावान का तेथू बारे सावान का मेरे सारे सावान का की मुतबादल दे सकते हो अंबर तारे सावान का की मतबादल दे सकते हो अंबर तारे सावान का और चंगा अजर दिते ही बेकदरा चंगा अजर दिते ही बेकदरा पोवे ठारे सावान का चंगा अजर दिते ही बेकदरा पोवे ठारे सावान का कालिया पै के सौदा किया कालिया पै के सौदा किया है उस बेचारे सावान का कलिया पे के सौदा किया है उस बेचारे सावान का और आंदे जांदे दे मूंह रौला आंदे जांदे दे मूंह रौला किस्मत मारिया सावान का और छोड़ के जावन वाले सोची छोड़ के जावन वाले सोची अद विचकारिया सावान का छोड़ के जावन वाले सोची अद विचकारिया सावान का और काशिफ भामरा विच डुब जासी काशिफ भामरा विच डुब जासी ओए जुंड मन तारे सावां दा तेथू वारे सावां दा मेरे सारे सावां दा और एक छोटी